सत श्रीकाल जी, मैं हाँ जतेंद्र सोडी, तुसी जुड़ चुके हो के आर टी न्यूज़ नैटवर्क दे नाल। सो समाजिक राजनीतिक धार्मिक अते हर तरह की पंजाब की जानकारी है जिहड़ी तुहाडे नाल अपने चैनल के माध्यम राही सांझी करदे रहिंदे आ। पंजाब गुरुआं पीरां दी धरती है, ऋषियां मुनियां दी धरती पंजाब, ते पंजाब दे विच लोक हमेशा ही लोगों की सेवा दे विच लगे रहिंदे ने। बहुत सारिया संस्थावां ऐसियां ने जो समाज दी सेवा जिहड़ियां निभांदियां रहिंदियां ने। उस सेवा किसी भी तरह की हो जाए, लोड़वंद परिवारों नूं कोई भी चीज़ मुहैया करवाण दी हो जाए, जां मैडिकल कैंप की गल गा लईए, तां समय समय हर संस्थावां दे वल्लों लोड़वंद परिवारों के लिए जिहड़ा आ मैडिकल कैंप आ जिहड़े लगाए जांदे ने। जो लोग चैकअप नहीं करा सकते जां जो लोग दवाइयां नहीं खरीद सकते उन्हां दे लई जिहड़ा आ हरेक समय दे विच जिहड़ा जिहड़ियां संस्थावां बणियां ने तां उन्हां दे वल्लों इह चीज़ां मुहैया कराईआं जांदियां ने। अज तुहानूं दस दईए कि अज असीं खड़े हाँ गुरद्वारा बाबा मक्खण शाह लबाणा दे विच, गुरद्वारा साहिब विखे। अज संत जेमस चैरीटेबल सोसायटी भैणी मियाँ खां वल्लों जिहड़ी संत जेमस चैरीटेबल सोसायटी आ, इहनां दा इक खोखर होस्पिटल भैणी मियाँ खां जिहड़ा इहनां दे अधीन उह वी चल रिहा। तां संत जेमस चैरीटेबल सोसायटी वल्लों समय समय से लोड़वंदा लई मसीहा बन उतरी आ। तां हर समय दे विच अनेकां ही इहनां दे वल्लों जिहड़े मैडिकल कैंप आ जिहड़े लगाए जांदे ने। अज गुरद्वारा साहिब विखे जिहड़ा कैंप आ लगाया गया, तस्वीरां तुहानूं दिखा दिंदे आ कि जिहड़ा आ कि इत्थे संगतां जिहड़ियां इस चीज़ का लाहा जिहड़ियां लै रहियां ने। तां चैकअप जिहड़ा कीता जा रिहा, तां तस्वीरां इक वारी दिखा दिंदे आ कि अखां दा चैकअप करन दे लई डॉक्टर आ जिहड़ा मौजूद ने। तां अखां दा चैकअप भी कीता जा रिहा, जे गल कर लईए तां दंदां दा चैकअप भी कीता जा रिहा, और जिहड़ियां दवाइयां भी आ उह मुहैया जिहड़ियां करवाईआं जा रहीआं ने। सब तो वड्डी गल इह आ कि गुरु घर दे विच जिहड़ा ऐसा शलाघाजोग कदम जिहड़ा चकना तां बड़ी वड्डी गल जिहड़ी अखवाउंदा आ, वड्डी गल मैने रखाउंदा आ। तां गुरु घर दे विच जिहड़ा अज जिहड़ा आ संत जेमस चैरीटेबल सोसायटी भैणी मियाँ खां वल्लों अखां अते दंदां दा फ्री जिहड़ा कैंप लगाया गया आ। इत्थे बहुत माहिर डॉक्टर जिहड़े पहुँचे ने अखां अते दंदां दा फ्री चैकअप करन दे लई, तां दवाइयां भी जिहड़ियां मुहैया जिहड़ियां करवाईआं जा रहीआं। कैमरा परसन नूं कहांगे कोई कैमरा मूव ऑन किया जाए, तो जिहड़े मैडिसन भी हैं जिहड़ियां मुहैया ने, दवाइयां भी दित्तियां जा रहीआं ने लोड़वंद परिवार। तो इलाके दीआं संगतां इस चीज़ का इलाहा लै रहीआं ने गुरु घर दे विच पहुँच के, तो लगातार संगतां की भीड़ आ जिहड़ी वधदी जा रही है। तो संगतां वड्डी गिणती दे विच अज इत्थे पहुँच के जिहड़ा इस चीज़ का इलाहा लै रहीआं ने गुरु घर दे विच। तां तस्वीरां दे विच तुसीं देख सकते हो लगातार जिहड़े जिहड़ा स्टाफ है संत जेमस चैरीटेबल सोसायटी अते खोखर होस्पिटल भैणी मियाँ खां जो इस जेमस चैरीटेबल सोसायटी के अधीन जिहड़ा चल रहा, तो उस होस्पिटल के स्टाफ भी है जिहड़ा कड़ी मेहनत दे नाल संगतां दी सेवा दे विच जिहड़ा स्टाफ आ जिहड़ा जुटिया होया। जे गल कर रही है तो इत्थों जिहड़ी पर्ची है जिहड़ी बनाई जा रही है, तो पर्ची बना के अगे डॉक्टरां दे कोल आ जिहड़ा मरीजां नूं जिहड़ा भेजिया जा रहा। तो संगतां लगातार इस चीज़ का इलाहा जिहड़ियां लै रहीआं ने। तो उस तों बाद जिहड़ा उत्थे चैकअप जिहड़ा हुंदा आ, तो अखां दा चैकअप अखां दे चैकअप तों बाद जिहड़ा दंदां दा चैकअप जिहड़ा हुंदा, तां लगातार संगतां भी इस चीज़ का इलाहा जिहड़ा लै रहीआं ने। संगतां दे वल्लों इस चीज़ का इलाहा जिहड़ा उठाया जा रहा ने। संत जेमस चैरीटेबल जिहड़ी सोसायटी आ, तां उस दे जिहड़े डायरैक्टर ने उह साडे नाल मौजूद ने, उहनां दे नाल जिहड़ी गल्लबात करांगे क्योंकि उह लंबे समय तों जिहड़ा उहनां दे वल्लों डॉक्टर साहब एक वारी चेयर जिहड़ी थोड़ी जी घुमा लिओ, तां उहनां दे वल्लों समें समें ते जिहड़ा इहनां चीज़ां दा जिहड़ा कैंप लगाए जांदे ने लोड़वंदां लई मसीहा बन उतरदे ने। तां मैं दस दवां कि तस्वीरां एक वारी दिखावांगे संत जेमस चैरीटेबल सोसायटी भैणी मियाँ खां, इहनां दे अधीन खोखर होस्पिटल भैणी मियाँ खां भी चल रहा, जिस होस्पिटल दे विच भी लोड़वंदां नूं वड्डी सुविधा जिहड़ी मुहैया करवाई जांदी आ लोड़वंदां लई मसीहा बन उतरदे ने। तां इस सोसायटी दे जिहड़े डॉक्टर ने डॉक्टर सैमुअल जी उह साडे नाल मौजूद ने। डॉक्टर सैमुअल खोखर, खोखर साहब स्वागत है तुहाडा चैनल के आर टी न्यूज़। धन्यवाद जी तुहाडा चैनल वालों साडे इंटरव्यू लैण वास्ते। तो असी एक भैणी मियाँ खां विखे सेंट जेम्स चैरिटेबल सोसायटी चला रहे हैं, उहदे अंडर एक होस्पिटल भी चला रहे हैं। उस होस्पिटल थ्रू अभी काफ़ी मरीजों को सहूलत इलाके दी जांदियां ने, कोई बैड चार्ज नहीं लिया जाता, कुछ भी अपना बहुत सस्ते रेटों के लेंस वगैरह भी पाने अखा के सारी कुछ किसी तरह का पेशेंट आता बहुत मिनीम चार्ज लैके तो उन्होंने सेवावान करी दी ने। डॉक्टर साहब लंबे समय तो तुहाडे वल्लों आ जिहड़ा इस लोड़वंद परिवारां नूं आ जिहड़ा सुविधा मुहैया करवाई जा रही है, लंबे समय तो वख-वख जगह ते जाके कैंप भी लगाए जांदे ने, की कहना चाहोगे संबंध? हाँ जी, कैंप पिंडां दे विच गरीब जिहड़े पेशेंट ने उन्हां नूं
ਅਸੀਂ ਵੱਧ ਤੋਂ ਵੱਧ ਸਾਡੀ ਕੋਸ਼ਿਸ਼ ਹੁੰਦੀ ਆ ਵੀ ਵੱਧ ਤੋਂ ਵੱਧ ਅਸੀਂ ਉਹਨਾਂ ਨੂੰ ਸਹੂਲਤਾਂ ਦੇ ਸਕੀਏ, ਦਵਾਈਆਂ ਦੇਈਏ, ਫਿਰ ਹਰ ਤਰ੍ਹਾਂ ਦੀ ਜਿੱਦਾਂ ਦੀ ਮੈਡੀਕਲ ਏਡਸ ਆਪਾਂ ਦੇ ਸਕਦੇ ਹਾਂ ਦਿੰਦੇ ਹਾਂ। ਦੇਖਿਆ ਜਾਂਦਾ ਕਿ ਸਮਾਜ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਨੇ, ਕੁਝ ਲੋਕ ਇਲਾਜ ਤੋਂ ਵਾਂਝੇ ਰਹਿ ਜਾਂਦੇ ਨੇ, ਕੁਝ ਲੋਕ ਚੈੱਕਅਪ ਤੋਂ ਵਾਂਝੇ ਰਹਿ ਜਾਂਦੇ ਨੇ, ਅਤੇ ਜਦ ਤੁਹਾਡੇ ਵਰਗੇ ਜਾਂ ਤੁਹਾਡੇ ਵਰਗੀਆਂ ਸੰਸਥਾਵਾਂ ਵੱਲੋਂ ਐਸੇ ਉਪਰਾਲੇ ਕੀਤੇ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਰਾਹਤ ਮਿਲਦੀ ਆ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ? ਹਾਂਜੀ, ਅਸੀਂ ਸਾਡੀ ਇਹੀ ਕੋਸ਼ਿਸ਼ ਆ ਵੀ ਜਿਹੜੇ ਲੋਕ ਆਪਣੇ ਮੈਡੀਕਲ ਸੁਵਿਧਾਵਾਂ ਤੋਂ ਵਾਂਝੇ ਰਹਿ ਜਾਂਦੇ ਆ ਉਹਨਾਂ ਤੱਕ ਅਸੀਂ ਅਪਰੋਚ ਕਰੀਦਾ, ਉਹਨਾਂ ਨੂੰ ਵੱਧ ਤੋਂ ਵੱਧ ਸੇਵਾਵਾਂ ਦੇਈਦੀਆਂ ਨੇ। ਸਾਡੀ ਸਾਰੀ ਟੀਮ ਖੋਖਰ ਹੋਸਪਿਟਲ ਦੀ ਵੱਧ ਤੋਂ ਵੱਧ ਸੇਵਾਵਾਂ ਦਿੰਦੀਆਂ ਨੇ ਅਤੇ ਸਾਡੇ ਕੋਲ ਲੋਕ ਸਹੂਲਤਾਂ ਲੈ ਰਹੇ ਨੇ। ਮੈਂ ਇਹੋ ਕਹਿਣਾ ਚਾਹਾਂਗਾ ਤਾਂ ਵੱਧ ਤੋਂ ਵੱਧ ਸਾਡੇ ਕੋਲ ਆਓ ਅਤੇ ਅਸੀਂ ਪ੍ਰੋਪਰ ਗਾਈਡ ਕਰਦੇ ਹਾਂ, ਪ੍ਰੋਪਰ ਦਵਾਈਆਂ ਦਿੰਦੇ ਹਾਂ, ਉਹਨਾਂ ਨੂੰ ਫਰੀ ਵੀ ਦਿੰਦੇ ਹਾਂ, ਕੁਛ ਥੋੜ੍ਹੇ ਪੈਸੇ ਵੀ ਕਈਆਂ ਕੁਝ ਚਾਰਜ ਕੀਤੇ ਜਾਂਦੇ ਆ ਅਤੇ ਇਹਦੇ ਨਾਲ ਹੀ ਸਾਡੀਆਂ ਸੇਵਾਵਾਂ ਚੱਲਦੀਆਂ ਨੇ। ਡਾਕਟਰ ਸਾਹਿਬ, ਤੁਸੀਂ ਡਾਕਟਰ ਸੈਮੂਅਲ ਖੋਖਰ ਕ੍ਰਿਸਚਨ ਜੀ ਅੱਜ ਗੁਰੂ ਘਰ ਦੇ ਵਿੱਚ ਗੁਰਦੁਆਰਾ ਬਾਬਾ ਮੱਖਣ ਸ਼ਾਹ ਲਵਾਣਾ ਦੇ ਵਿੱਚ ਜਿਹੜਾ ਅੱਜ ਤੁਹਾਡੇ ਵੱਲੋਂ ਕੈਂਪ ਲਗਾਇਆ ਜਾ ਰਿਹਾ ਤਾਂ ਕੀ ਸੀ ਸੁਪਨਾ ਇਹ ਸਾਰਾ, ਕੀ ਸੋਚ ਕੀ ਹੈ ਤੁਹਾਡੀ, ਇਹਦੇ ਬਾਰੇ ਜਾਣਨਾ ਚਾਹਾਂਗਾ। ਦੇਖੋ ਜੀ, ਗੁਰਦੁਆਰਾ ਦੇ ਪ੍ਰਬੰਧਕ ਜਿਹੜੇ ਨੇ ਸਾਡੇ ਕਾਫੀ ਸਹਾਇਤਾ ਕਰ ਰਹੇ ਆ, ਗਰੀਬਾਂ ਦੀ ਵੀ ਮਦਦ ਕਰ ਰਹੇ ਨੇ, ਸਾਨੂੰ ਇੱਥੇ ਕੈਂਪ ਦੇ ਵਿੱਚ ਵੀ ਕਾਫੀ ਉਹਨਾਂ ਨੇ ਮਰੀਜ਼ਾਂ ਨੂੰ ਵਾਸਤੇ ਵੀ ਸੁਵਿਧਾ ਦਿੱਤੀਆਂ ਨੇ ਅਤੇ ਉਹਨਾਂ ਦਾ ਵੀ ਬੜਾ ਯੋਗਦਾਨ ਆ ਇਸ ਇਲਾਕੇ ਦੇ ਵਿੱਚ। ਹਾਂਜੀ, ਉਹ ਕਾਫੀ ਮਤਲਬ ਸੇਵਾਵਾਂ ਦੇ ਰਹੇ ਨੇ, ਲੰਗਰ ਪਾਣੀ ਵੀ ਇੱਥੇ ਮਰੀਜ਼ਾਂ ਨੂੰ ਦੇ ਰਹੇ ਆ ਅਤੇ ਕੁਛ ਸਾਡੇ ਵੱਲੋਂ ਸੇਵਾਵਾਂ ਜਿਹੜੀਆਂ ਅਸੀਂ ਦੇ ਸਕਦੇ ਹਾਂ ਅਸੀਂ ਦੇ ਰਹੇ ਹਾਂ। ਡਾਕਟਰ ਸਾਹਿਬ, ਅੱਜ ਜਿਹੜੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਜਿਹੜੇ ਅੱਜ ਮਰੀਜ਼ ਇੱਥੇ ਪਹੁੰਚ ਰਹੇ ਨੇ, ਇਸ ਚੀਜ਼ ਦਾ ਇਲਾਹਾ ਲੈ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਦੀ? ਹਾਂਜੀ, ਕਾਫੀ ਅਸੀਂ ਦਵਾਈਆਂ ਦੇ ਰਹੇ ਨੇ, ਸਾਡੀ ਸਾਰੀ ਟੀਮ ਦਵਾਈਆਂ ਦੇ ਰਹੀ ਹੈ, ਅੱਖਾਂ ਦੀਆਂ ਐਨਕਾਂ ਫਰੀ ਦਿੱਤੀਆਂ ਜਾ ਰਹੀਆਂ ਨੇ, ਚੈੱਕਅਪ ਫਰੀ, ਸਾਰਾ ਕੁਛ ਫਰੀ ਹੈ। ਪਹਿਲਾਂ ਤਾਂ ਇਹ ਜਾਣਨਾ ਚਾਹਾਂਗਾ ਅੱਜ ਕਿਸ ਕਿਸ ਚੀਜ਼ ਦਾ ਚੈੱਕਅਪ ਆ ਜਿਹੜਾ ਕੀਤਾ ਜਾ ਰਿਹਾ? ਅੱਜ ਅਸੀਂ ਕੁਛ 200-300 ਮਰੀਜ਼ ਹੁਣ ਤੱਕ ਦੇਖ ਚੁੱਕੇ ਹਾਂ, ਜਿਹਦੇ ਵਿੱਚ ਮੈਡੀਕਲ ਦੇ ਕੋਈ ਹੋਣਗੇ 70-80, 200 ਕੁ ਮਰੀਜ਼ ਤਾਂ ਆਪਾਂ ਐਨਕਾਂ ਆਈ ਦੇ ਦੇਖ ਚੁੱਕੇ ਹਾਂ ਅਤੇ ਡੈਂਟਲ ਦੇ ਕੁਛ 70-80 ਮਰੀਜ਼ ਹੁਣ ਤੱਕ ਵੇਖ ਸਕਦੇ। ਡਾਕਟਰ ਸਾਹਿਬ, ਚੈੱਕਅਪ ਵੀ ਕੀਤਾ ਜਾ ਰਿਹਾ ਜਾਂ ਦਵਾਈਆਂ ਵੀ ਮੁਹੱਈਆ ਕਰੋ? ਚੈੱਕਅਪ ਕਰਕੇ ਅਤੇ ਪ੍ਰੋਪਰ ਦਵਾਈ ਦਿੱਤੀ ਜਾਂਦੀ, 5-5-6-6 ਦਿਨ ਦੀ ਦਵਾਈਆਂ, ਐਂਟੀਬਾਇਓਟਿਕਸ ਦਿੱਤੀਆਂ ਜਾਂਦੀਆਂ ਨੇ, ਪੇਨ ਕਿਲਰ ਦਿੱਤੀਆਂ ਜਾਂਦੀਆਂ, ਸਾਰਾ ਕੁਛ ਅਸੀਂ ਨਾਲ ਲੈ ਕੇ ਆਏ ਹਾਂ, ਫਰੀ ਸੇਵਾ ਕਰ ਰਹੇ ਹਾਂ। ਕੀ ਸੰਦੇਸ਼ ਆ ਜਿਹੜਾ ਦੇਣਾ ਚਾਹੋਗੇ ਅੱਜ ਜਿਹੜੀਆਂ ਸੰਗਤਾਂ ਇਸ ਚੀਜ਼ ਦਾ ਲਾਹਾ ਲੈ ਰਹੀਆਂ ਨੇ, ਕੀ ਮੈਸੇਜ ਕੀ ਆ ਤੁਹਾਡਾ? ਸਾਡਾ ਮੈਸੇਜ ਇਹੀ ਆ ਜੀ, ਗਰੀਬਾਂ ਨੂੰ ਵੱਧ ਤੋਂ ਵੱਧ ਜਿਹੜੇ ਨਹੀਂ ਲੈ ਸਕਦੇ ਸਾਡੇ ਕੋਲ ਆਓ, ਅਸੀਂ ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰਾਂਗੇ ਜਿੰਨਾ ਕੁ ਅਸੀਂ ਕਰ ਸਕਦੇ ਹਾਂ। ਇਸ ਸੋਸਾਇਟੀ ਦੇ ਦੌਰਾਨ ਅਸੀਂ ਜਿੰਨੀ ਵੀ ਸੇਵਾ ਕਰ ਸਕਦੇ ਹਾਂ ਕਰਾਂਗੇ। ਠੀਕ ਹੈ, ਧੰਨਵਾਦ ਜੀ। ਸੋ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਜਿਹੜਾ ਇਹ ਸੇਵਾ ਜਿਹੜੀ ਉਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਹੈ, ਤਾਂ ਇਸ ਤਰ੍ਹਾਂ ਹੀ ਉਹਨਾਂ ਨੇ ਦੱਸਿਆ ਕਿ ਸਾਡੀ ਜਿਹੜੀ ਸੋਸਾਇਟੀ ਆ ਸੰਤ ਜੇਮਸ ਚੈਰੀਟੇਬਲ ਸੋਸਾਇਟੀ ਭੈਣੀ ਮੀਆਂ ਖਾਂ ਅਤੇ ਇਹਦੇ ਅਧੀਨ ਜਿਹੜਾ ਖੋਖਰ ਹੋਸਪਿਟਲ ਭੈਣੀ ਮੀਆਂ ਖਾਂ ਚੱਲ ਰਿਹਾ, ਤਾਂ ਇਸੇ ਤਰ੍ਹਾਂ ਹੀ ਸੰਗਤਾਂ ਦੀ ਸੇਵਾ ਜਿਹੜੀ ਨਿਭਾਉਂਦਾ ਰਹੇਗਾ, ਲੰਬੇ ਸਮੇਂ ਤੋਂ ਆ ਜਿਹੜੀ ਨਿਭਾਈ ਜਾ ਰਹੀ ਆ, ਤਾਂ ਇਹਨਾਂ ਦੇ ਵੱਲੋਂ ਇਸੇ ਤਰ੍ਹਾਂ ਹੀ ਆ ਜਿਹੜੀ ਸੇਵਾ ਜਿਹੜੀ ਨਿਭਾਈ ਜਾਵੇਗੀ। ਤੁਹਾਨੂੰ ਇੱਕ ਵਾਰੀ ਤਸਵੀਰਾਂ ਜਿਹੜੀਆਂ ਫੇਰ ਦਿਖਾ ਦਿੰਦੇ ਹਾਂ, ਤਾਂ ਲਗਾਤਾਰ ਜਿਹੜੇ ਸੰਤ ਜੇਮਸ ਚੈਰੀਟੇਬਲ ਸੋਸਾਇਟੀ ਭੈਣੀ ਮੀਆਂ ਖਾਂ ਅਤੇ ਖੋਖਰ ਹੋਸਪਿਟਲ ਜਿਹੜਾ ਇਹਦੇ ਅਧੀਨ ਚੱਲ ਰਿਹਾ, ਤਾਂ ਉਸਦਾ ਸਟਾਫ ਆ ਪੂਰੀ ਕੜੀ ਮਿਹਨਤ ਦੇ ਨਾਲ ਸੰਗਤ ਦੀ ਸੇਵਾ ਦੇ ਵਿੱਚ ਜਿਹੜਾ ਲੱਗਿਆ ਹੋਇਆ। ਜਿਹੜਾ ਇਹ ਦੱਸਦੀ ਹੈ ਕਿ ਇੱਥੋਂ ਜਿਹੜੀ ਆ ਪਰਚੀ ਬਣ ਕੇ ਮਰੀਜ਼ ਦੀ ਆ ਜਿਹੜੀ ਅੱਗੇ ਜਾਂਦੀ ਆ, ਤਾਂ ਉੱਥੇ ਅੱਗੇ ਜਾ ਕੇ ਜਿਹੜਾ ਚੈੱਕਅਪ ਹੁੰਦਾ, ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਅੱਗੇ ਜਾ ਕੇ ਅੱਖਾਂ ਦਾ ਚੈੱਕਅਪ ਆ ਜਿਹੜਾ ਹੁੰਦਾ ਆ, ਤਾਂ ਅੱਖਾਂ ਦੇ ਚੈੱਕਅਪ ਦੇ ਵਿੱਚ ਜਿਹੜਾ ਉਸ ਦੇ ਵਿੱਚ ਜਿਹੜੀਆਂ ਐਨਕਾਂ ਲਗਾਈਆਂ ਜਾਂਦੀਆਂ ਜਾਂ ਹੋਰ ਵੀ ਕਿਸੇ ਨੂੰ ਵੀ ਕੋਈ ਵੀ ਨਜ਼ਰ ਦੇ ਵਿੱਚ ਜਿਹੜੀ ਪ੍ਰੋਬਲਮ ਆ, ਤਾਂ ਉਹ ਵੀ ਜਿਹੜੀ ਪੂਰੀ ਹੁੰਦੀ ਆ। ਜਿਹੜੇ ਡਾਕਟਰ ਸਾਹਿਬ ਮੌਜੂਦ ਆ ਉਹਨਾਂ ਦੇ ਨਾਲ, ਕਿਉਂਕਿ ਬਿਜ਼ੀ ਬਹੁਤ ਨੇ, ਲਗਾਤਾਰ ਸੇਵਾ ਦੇ ਵਿੱਚ ਲੱਗੇ ਹੋਏ ਆ, ਤਾਂ ਦੋ ਸ਼ਬਦ ਉਹਨਾਂ ਦੇ ਨਾਲ ਜਿਹੜੀ ਜ਼ਰੂਰ ਸਾਂਝੇ ਕਰਾਂਗੇ, ਜ਼ਰੂਰ ਗੱਲਬਾਤ ਕਰਾਂਗੇ। ਲਗਾਤਾਰ ਜਿਹੜੀਆਂ ਅੱਖਾਂ ਦਾ ਚੈੱਕਅਪ ਆ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਗਾਤਾਰ ਸੰਗਤ ਦੇ ਵੱਲੋਂ ਆ ਭਾਰੀ ਗਿਣਤੀ ਦੇ ਵਿੱਚ ਜਿਹੜਾ ਇਸ ਚੀਜ਼ ਦਾ ਇਲਾਹਾ ਜਿਹੜਾ ਲਿਆ ਜਾ ਰਿਹਾ। ਤਾਂ ਮਾਫੀ ਚਾਹਾਂਗੇ ਕਿਉਂਕਿ ਸੇਵਾ ਦੇ ਵਿੱਚ ਜੁਟੇ ਹੋਏ ਨੇ, ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਉਹਨਾਂ ਦੇ ਜਿਹੜੀ ਸੇਵਾ ਕਰ ਰਹੇ ਨੇ ਤਾਂ ਉਹਦੇ ਵਿੱਚ ਕੋਈ ਵੀ ਵਿਘਨ ਹੋਵੇ। ਤਾਂ ਤਸਵੀਰਾਂ ਦੇ ਵਿੱਚ ਲਗਾਤਾਰ ਤੁਸੀਂ ਦੇਖ ਸਕਦੇ ਹੋ ਜੇ ਡਾਕਟਰ ਜਿਹੜੇ ਨੇ ਆਪਣੇ ਸੈਮੂਅਲ ਖੋਖਰ ਜਿਹੜੇ ਡਾਕਟਰ ਨੇ ਸੰਤ ਜੇਮਸ ਚੈਰੀਟੇਬਲ ਸੋਸਾਇਟੀ ਦੇ, ਅਤੇ ਉਹਨਾਂ ਦੇ ਵੱਲੋਂ ਵੀ ਲਗਾਤਾਰ ਆ ਜਿਹੜਾ ਚੈੱਕਅਪ ਦੰਦਾਂ ਦਾ ਜਿਹੜਾ ਕੀਤਾ ਜਾ ਰਿਹਾ, ਸੇਵਾ ਦੇ ਵਿੱਚ ਜੁਟੇ ਹੋਏ ਨੇ ਸੰਗਤਾਂ ਦੀ, ਤਾਂ ਜਿਹੜੀਆਂ ਅੱਗੇ ਆ ਜਿਹੜੀਆਂ ਦਵਾਈਆਂ ਵੀ ਜਿਹੜੀਆਂ ਦਿੱਤੀਆਂ ਮੁਹੱਈਆ ਜਿਹੜੀਆਂ ਕਰਵਾਈਆਂ ਜਾ ਰਹੀਆਂ ਪ੍ਰੋਪਰ ਚੈੱਕਅਪ ਕਰਕੇ, ਤਾਂ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਕਿ 5-5-6-6 ਦਿਨ ਦੀ ਜਿਹੜੀ ਮੈਡੀਸਨ ਵੀ ਆ ਜਿਹੜੀ ਦਿੱਤੀ ਜਾ ਰਹੀ ਆ, ਜਿਹੜੀ ਸੰਗਤਾਂ ਅੱਜ ਇਸ ਚੀਜ਼ ਦਾ ਇਲਾਹਾ ਜਿਹੜੀਆਂ ਲੈ ਰਹੀਆਂ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਲਗਾਤਾਰ ਦੇਖਿਆ ਤਾਂ ਇਸ ਚੀਜ਼ ਦਾ, ਕਿਉਂਕਿ ਜਦ ਇਹੋ ਜਿਹੀਆਂ ਸੰਸਥਾਵਾਂ ਜਦ ਸਮਾਜ ਦੇ ਵਿੱਚ ਕੰਮ ਕਰਦੀਆਂ ਨੇ, ਲੋੜਵੰਦ ਪਰਿਵਾਰਾਂ ਦੇ ਲਈ ਅੱਗੇ ਆ ਕੇ ਕੰਮ ਕਰਦੀਆਂ ਨੇ,
ਤਾਂ ਕਿਤੇ ਨਾ ਕਿਤੇ ਸਮਾਜ ਦਾ ਪੰਜਾਬ ਦਾ ਨਾਮ ਆ ਜਿਹੜਾ ਉੱਚਾ ਹੁੰਦਾ ਆਮ ਲੋਕਾਂ ਨੂੰ ਰਾਹਤ ਵੀ ਇਸ ਚੀਜ਼ ਦੀ ਮਿਲਦੀ ਆ ਗੁਰੂ ਘਰ ਦੇ ਪ੍ਰਬੰਧਕ ਵੀ ਸਾਡੇ ਨਾਲ ਮੌਜੂਦ ਨੇ ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਆ ਜਿਹੜੀ ਕਰ ਲੈਂਦੇ ਹਾਂ ਕੀ ਕਹਿਣਾ ਉਹਨਾਂ ਦੇ ਸੰਬੰਧੀ ਸੋ ਗੁਰਦੁਆਰਾ ਸਾਹਿਬ ਬਾਬਾ ਮੱਖਣ ਸ਼ਾਹ ਲਵਾਣਾ ਜੀ ਸੋ ਜਿੱਥੇ ਕਿ ਸੰਤ ਜੇਮਸ ਚੈਰੀਟੇਬਲ ਸੁਸਾਇਟੀ ਭੈਣੀ ਮੀਆਂ ਖਾਨ ਦੇ ਵੱਲੋਂ ਅੱਜ ਮੈਡੀਕਲ ਕੈਂਪ ਲਗਾਇਆ ਗਿਆ ਉੱਥੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਆਪ ਜੀ ਦਾ ਸ਼ੁਭ ਨਾਮ ਮੇਰਾ ਨਾਮ ਅਵਤਾਰ ਸਿੰਘ ਮੈਂ ਇੱਥੇ ਐਜ਼ ਏ ਪ੍ਰਧਾਨ ਦੀ ਡਿਊਟੀ ਕਰ ਰਿਹਾ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਸੰਤ ਜੇਮਸ ਚੈਰੀਟੇਬਲ ਸੁਸਾਇਟੀ ਭੈਣੀ ਮੀਆਂ ਖਾਨ ਵੱਲੋਂ ਅੱਜ ਜਿਹੜਾ ਕੈਂਪ ਲਗਾਇਆ ਗਿਆ ਮੈਡੀਕਲ ਕੈਂਪ ਬਾਰੇ ਬੜੀ ਖੁਸ਼ੀ ਦੀ ਗੱਲ ਹੈ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਸੀ ਗੁਰਦੁਆਰਾ ਬਾਬਾ ਮੱਖਣ ਸ਼ਾਹ ਜੀ ਪਿੰਡ ਚੱਕ ਸਿੰਘ ਵਿਖੇ ਮਨਾ ਰਹੇ ਹਾਂ ਉਸ ਦੇ ਉਪਲਕਸ਼ ਵਿੱਚ ਖੋਖਰ ਹਸਪਤਾਲ ਭੈਣੀ ਮੀਆਂ ਖਾਂ ਜੋ ਸੰਤ ਜੈਮਸ ਹੋਸਪਿਟਲ ਦੇ ਵੱਲੋਂ ਕੈਂਪ ਲਗਾਇਆ ਗਿਆ ਹੈ ਅੱਖਾਂ ਦਾ ਅਤੇ ਦੰਦਾਂ ਦਾ ਕੈਂਪ ਲਗਾਇਆ ਹੈ ਜੋ ਕਿ ਫਰੀ ਮੈਡੀਸਨ ਚੈੱਕਅਪ ਸੰਗਤਾਂ ਨੂੰ ਦੇ ਰਹੇ ਹਨ ਦੇਖਿਆ ਜਾਂਦਾ ਕਿ ਸਮਾਜ ਦੇ ਵਿੱਚ ਐਸੀਆਂ ਸੰਸਥਾਵਾਂ ਲੱਗੇ ਲੋੜਵੰਦ ਪਰਿਵਾਰਾਂ ਦੇ ਲਈ ਅਗਾਂਹ ਵੱਧ ਹੋ ਕੇ ਸੇਵਾ ਕਰਦੀਆਂ ਨੇ ਆਮ ਲੋਕਾਂ ਦੀ ਕਿਵੇਂ ਦੇਖਦੇ ਕੀ ਕਹਿਣਾ ਚਾਹੋਗੇ ਅਸੀਂ ਇਹਦੇ ਵਿੱਚ ਬਹੁਤ ਖੁਸ਼ੀ ਵਾਲੇ ਖੁਸ਼ੀ ਦਾ ਪ੍ਰਗਟਾਵਾ ਕਰਦੇ ਹਾਂ ਕਿ ਇਸ ਤਰ੍ਹਾਂ ਕੈਂਪ ਲੱਗਦੇ ਰਹਿਣ ਅਤੇ ਸੰਗਤਾਂ ਜੋ ਫਰੀ ਚੈੱਕਅਪ ਜੋ ਕਿ ਮਹਿੰਗਾਈ ਦੇ ਦੌਰ ਵਿੱਚ ਫਰੀ ਦਾ ਕੈਂਪ ਲਗਾਏ ਜਾਣ ਜੋ ਕਿ ਆਮ ਪਬਲਿਕ ਨੂੰ ਕਠਿਨਾਈ ਨਾ ਆਵੇ ਕਿਹੜੀਆਂ ਕਿਹੜੀਆਂ ਚੀਜ਼ਾਂ ਅੱਜ ਦੇਖੀਆਂ ਜਾ ਰਹੀਆਂ ਜਿਹੜੀਆਂ ਕੈਂਪ ਦੇ ਵਿੱਚ ਆ ਕਿਹਨਾਂ ਲੋਕਾਂ ਦਾ ਚੈੱਕਅਪ ਕੀਤਾ ਜਾ ਰਿਹਾ ਕੀ ਚੈੱਕਅਪ ਇੱਥੇ ਖਾਸ ਕਰਕੇ ਅੱਖਾਂ ਦਾ ਫਰੀ ਚੈੱਕਅਪ ਅਤੇ ਦੰਦਾਂ ਦਾ ਫਰੀ ਚੈੱਕਅਪ ਕੀਤਾ ਜਾ ਰਿਹਾ ਜੋ ਕਿ ਡਾਕਟਰ ਸਾਹਿਬ ਖੋਖਰ ਸਾਹਿਬ ਬਹੁਤ ਹੀ ਖੂਬੀ ਦੇ ਨਾਲ ਦੇਖ ਰਹੇ ਹਨ ਚੈੱਕ ਕਰ ਰਹੇ ਹਨ ਪਬਲਿਕ ਦਵਾਈਆਂ ਵਗੈਰਾ ਵੀ ਦਿੱਤੀਆਂ ਜਾ ਰਹੀਆਂ ਜਾਂ ਚੈੱਕਅਪ ਵੀ ਕੀਤਾ ਜਾ ਰਿਹਾ ਨਾਲ ਹੀ ਉਹ ਚੈੱਕਅਪ ਵੀ ਕਰ ਰਹੇ ਹਨ ਜਿਹੜੀ ਵੀ ਦਵਾਈ ਦੀ ਜ਼ਰੂਰਤ ਹੁੰਦੀ ਹੈ ਉਹ ਦਵਾਈ ਵੀ ਪੇਸ਼ੈਂਟ ਨੂੰ ਦੇ ਰਹੇ ਹਨ ਕੀ ਕਹਿਣਾ ਚਾਹੋਗੇ ਇਲਾਕੇ ਦੀਆਂ ਸੰਗਤਾਂ ਨੂੰ ਕੀ ਸੰਦੇਸ਼ ਹੈ ਤੁਹਾਡਾ ਸਾਡਾ ਇਹ ਸੰਦੇਸ਼ ਹੈ ਕਿ ਖੋਖਰ ਹਸਪਤਾਲ ਇੱਕ ਇਲਾਕੇ 'ਚ ਬਹੁਤ ਹੀ ਵਧੀਆ ਜੋ ਆਪਣੀ ਸਰਵਿਸ ਦੇ ਰਿਹਾ ਹੈ ਅਤੇ ਇਸਦੇ ਨਾਲ ਹੀ ਅਸੀਂ ਇਹ ਵੀ ਕਹਾਂਗੇ ਕਿ ਖੋਖਰ ਹਸਪਤਾਲ ਜਗ੍ਹਾ ਜਗ੍ਹਾ 'ਤੇ ਜੋ ਕੈਂਪ ਲਗਾ ਰਿਹਾ ਹੈ ਹੋਰ ਵੀ ਜਗ੍ਹਾ 'ਤੇ ਕੈਂਪ ਲਗਾਉਣ ਅਤੇ ਇਸੇ ਤਰ੍ਹਾਂ ਹੀ ਆਮ ਪਬਲਿਕ ਦੀ ਨੂੰ ਜੋ ਵੀ ਹੈ ਰਿਲੈਕਸ ਮਿਲਦਾ ਜੇ ਜਿਹੜੀਆਂ ਸੰਗਤਾਂ ਅੱਜ ਇਸ ਚੀਜ਼ ਦਾ ਇਲਾਹਾ ਲੈ ਰਹੀਆਂ ਨੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਕੀ ਸੰਦੇਸ਼ ਹੈ ਤੁਹਾਡਾ ਲਾਸਟ ਵਾਰ ਅਸੀਂ ਸੰਗਤਾਂ ਨੂੰ ਇਹ ਕਹਾਂਗੇ ਕਿ ਖੋਖਰ ਹਸਪਤਾਲ ਜੋ ਭੈਣੀ ਮੀਆਂ ਖਾਂ ਵਿਖੇ ਹੈ ਉਹ ਉੱਥੇ ਜਾ ਕੇ ਵੀ ਚੈੱਕਅਪ ਕਰਾਏ ਜਾਣ ਹੋਰ ਵੀ ਜਿੱਥੇ ਕਿਤੇ ਕੈਂਪ ਲਗਾਉਂਦੇ ਹਨ ਉੱਥੇ ਚੈੱਕਅਪ ਕਰਾਉਣ ਧੰਨਵਾਦ ਜੀ ਸੋ ਜਿਵੇਂ ਕਿ ਦੱਸਿਆ ਕਿ ਲਗਾਤਾਰ ਜਿਹੜਾ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਕੀਤੇ ਜਾਂਦੇ ਨੇ ਬਹੁਤ ਸ਼ਲਾਘਾਯੋਗ ਨੇ ਤਾਂ ਸੰਗਤਾਂ ਨੂੰ ਵੀ ਉਪਦੇਸ਼ ਦਿੱਤਾ ਕਿ ਵੱਧ ਤੋਂ ਵੱਧ ਇਸ ਚੀਜ਼ ਦਾ ਇਲਾਹਾ ਜਿਹੜਾ ਲੈਣਾ ਚਾਹੀਦਾ ਸੋ ਸਮਾਜ ਦੇ ਵਿੱਚ ਜਦ ਐਸੀ ਸੰਸਥਾਵਾਂ ਜਿਹੜੀਆਂ ਲੋੜਵੰਦ ਪਰਿਵਾਰਾਂ ਦੀ ਮਦਦ ਦੇ ਲਈ ਅਗਾਹ ਆਉਂਦੀਆਂ ਨੇ ਤਾਂ ਵੱਡੀ ਰਾਹਤ ਮਿਲਦੀ ਹੈ ਜਿਹੜੀ ਆਮ ਲੋਕਾਂ ਨੂੰ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਇਸ ਚੀਜ਼ ਦਾ ਇਲਾਹਾ ਲੈਂਦੇ ਨੇ ਤਾਂ ਕਈ ਲੋਕ ਆ ਜਿਹੜੇ ਐਸੇ ਹੁੰਦੇ ਨੇ ਕਿ ਜਿਹੜੇ ਚੈੱਕਅਪ ਨਹੀਂ ਕਰਵਾ ਸਕਦੇ ਜਾਂ ਮੈਡੀਸਨ ਨਹੀਂ ਲੈ ਸਕਦੇ ਜਦ ਐਸੀਆਂ ਸੰਸਥਾਵਾਂ ਦੇ ਵੱਲੋਂ ਜਦ ਐਸੇ ਕਦਮ ਚੱਕੇ ਜਾਂਦੇ ਨੇ ਤਾਂ ਵੱਡੀ ਰਾਹਤ ਮਿਲਦੀ ਹੈ ਜਿਵੇਂ ਕਿ ਅੱਜ ਗੁਰਦੁਆਰਾ ਸਾਹਿਬ ਬਾਬਾ ਮੱਖਣ ਸ਼ਾਹ ਲਵਾਣਾ ਵਿਖੇ ਸੰਤ ਜੇਮਸ ਚੈਰੀਟੇਬਲ ਸੁਸਾਇਟੀ ਭੈਣੀ ਮੀਆਂ ਖਾਂ ਜਿਹਨਾਂ ਦੇ ਅਧੀਨ ਖੋਖਰ ਹੋਸਪਿਟਲ ਭੈਣੀ ਮੀਆਂ ਖਾਂ ਵੀ ਚੱਲ ਰਿਹਾ ਅੱਜ ਉਹਨਾਂ ਦੇ ਵੱਲੋਂ ਜਿਹੜਾ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਅੱਜ ਇਹ ਮੈਡੀਕਲ ਕੈਂਪ ਲਗਾਇਆ ਗਿਆ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਵੱਡੀ ਰਾਹਤ ਜਿਹੜੀ ਸੰਗਤਾਂ ਨੂੰ ਮਿਲੀ ਹੁਣ ਤੱਕ ਦੇ ਲਈ ਇੰਨੀ ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ ਆਪਣੇ ਸੰਯੋਗੀ ਰਾਜਰ ਰੰਧਾਵਾ ਦੇ ਨਾਲ ਮੈਂ ਜਤਿੰਦਰ ਸੋਢੀ KRT ਨਿਊਜ਼ ਗੁਰਦਾਸਪੁਰ